ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵਪ੍ਰੀਤ ਵਰਮਾ ਵਿਨ ਯੋਰ ਇੰਗਲਿਸ਼ ਐਂਡ ਇਮੀਗ੍ਰੇਸ਼ਨ ਤੋਂ। ਇੱਕ ਹੋਰ ਖੁਸ਼ਖਬਰੀ ਹੈ ਜੀ, ਡੈਨਮਾਰਕ ਦਾ ਵਰਕ ਪਰਮਿਟ ਹੈ ਜਸਕੀਰਤ ਸਿੰਘ ਦਾ, ਜੋ ਕਿ ਬੱਸੀਆਂ ਵਿਲੇਜ ਤੋਂ ਨੇ। ਜਸਕੀਰਤ ਨੂੰ ਪੁੱਛਾਂਗੇ ਕਿ ਉਹਨਾਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ। ਜਸਕੀਰਤ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਸਾਡੇ ਨਾਲ ਤੁਹਾਡਾ? ਸਰ, ਨੋ ਡਾਊਟ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਮੇਰਾ ਵੀਜ਼ਾ ਬਹੁਤ ਵਧੀਆ ਟਾਈਮ 'ਤੇ ਆ ਗਿਆ, ਕੋਈ ਕੰਪਲੀਕੇਸ਼ਨਸ ਨਹੀਂ ਹੋਈਆਂ ਇਹਦੇ ਵਿੱਚ, ਅਤੇ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਅੱਜ ਆਪਣਾ ਵੀਜ਼ਾ ਰਿਸੀਵ ਕਰਕੇ। ਸੋ ਸਾਰੀਆਂ ਚੀਜ਼ਾਂ ਟਰਾਂਸਪੇਰੈਂਟ ਰਹੀਆਂ ਤੁਹਾਨੂੰ? ਬਿਲਕੁਲ ਰੋਡ ਬਿਲਕੁਲ, ਮੈਪ ਸਾਰੀਆਂ ਦਿੱਤਾ ਚੀਜ਼ਾਂ। ਗਿਆ, ਅਤੇ ਜਿਸ ਤਰ੍ਹਾਂ ਪਹਿਲਾਂ ਵੀ ਤੁਹਾਡਾ ਇੱਕ ਰਿਫਿਊਜ਼ਲ ਸੀਗਾ, ਉਸ ਤੋਂ ਬਾਅਦ ਵੀਜ਼ਾ ਆਉਣਾ ਇੱਕ ਬਹੁਤ ਵੱਡੀ ਖੁਸ਼ਖਬਰੀ ਹੁੰਦੀ ਹੈਗੀ ਹੈ। ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਵਿਸ਼ ਯੂ ਆਲ ਦਾ ਬੈਸਟ। ਥੈਂਕ ਯੂ ਸੋ ਮਚ। ਸੋ ਸਾਰੇ ਸਟੂਡੈਂਟਸ ਔਰ ਪੇਰੈਂਟਸ ਨੂੰ ਮੈਂ ਕਹੂੰਗਾ ਕਿ ਅਗਰ ਤੁਹਾਡੇ ਮਲਟੀਪਲ ਰਿਫਿਊਜ਼ਲਸ ਹੈ, ਤੁਹਾਡਾ ਏਜ ਗੈਪ ਕਾਫੀ ਜ਼ਿਆਦਾ ਹੈ ਔਰ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਵਿਦ ਫੈਮਲੀ, ਡੈਨਮਾਰਕ ਇਜ਼ ਦਾ ਆਪਸ਼ਨ। ਸਾਡੇ ਕੋਲ ਆਓ, ਵਿਨ ਯੋਰ ਇੰਗਲਿਸ਼ 'ਤੇ ਕੰਸਲਟ ਕਰੋ, ਫਾਈਲ ਡਿਸਕਸ ਕਰੋ, ਐਂਡ ਵਿਲ ਹੈਲਪ ਯੂ ਟੂ ਮਾਈਗ੍ਰੇਟ ਇਨ ਡੈਨਮਾਰਕ। ਜਿਸ ਤਰ੍ਹਾਂ ਜਸਕੀਰਤ ਔਰ ਉਹਨਾਂ ਦੀ ਫੈਮਲੀ ਡੈਨਮਾਰਕ ਜਾ ਰਹੇ ਨੇ, ਹੈਗੇ ਆ ਉੱਥੇ, ਤਾਂ ਇਸੇ ਤਰ੍ਹਾਂ ਤੁਹਾਡੀ ਵੀ ਅਸੀਂ ਹੈਲਪ ਕਰ ਸਕਦੇ ਹਾਂ। ਬਹੁਤ ਥੋੜ੍ਹੇ ਟਾਈਮ ਦੇ ਵਿੱਚ ਯੂ ਕੈਨ ਮਾਈਗ੍ਰੇਟ ਡੈਨਮਾਰਕ ਵਿਦ ਲੌਂਗ ਗੈਪ, ਵਿਦ ਯੂ ਨੋ ਏਜ ਗੈਪ। ਸੋ ਸਾਰੀਆਂ ਚੀਜ਼ਾਂ ਐਕਸੈਪਟੇਬਲ ਹੈ ਡੈਨਮਾਰਕ ਦੇ ਵਿੱਚ। ਬੱਚਿਆਂ ਦੇ ਨਾਲ ਸੇਮ ਡੇ ਸੇਮ ਫਲਾਈਟ ਤੁਸੀਂ ਜਾ ਸਕਦੇ ਹੋ। ਸਤਿ ਸ਼੍ਰੀ ਅਕਾਲ। ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਕਿ ਮੈਂ ਬਹੁਤ ਵਿਜ਼ਿਟ ਕੀਤਾ ਬਾਕੀ ਏਜੰਸੀਜ਼ ਦੇ ਵਿੱਚ ਵੀ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਗਿਆ, ਬਠਿੰਡੇ ਗਿਆ, ਚੰਡੀਗੜ੍ਹ ਗਏ, ਮੋਹਾਲੀ ਗਏ, ਬਟ ਇੱਦਾਂ ਦਾ ਐਕਸਪੀਰੀਅੰਸ ਸਾਨੂੰ ਕਿਤੇ ਨਹੀਂ ਮਿਲਿਆ। ਬਹੁਤ ਸਾਰਾ ਟਾਈਮ ਪੈਸਾ ਵੀ ਖਰਾਬ ਹੋਇਆ, ਬਟ ਇੱਦਾਂ ਦਾ ਐਕਸਪੀਰੀਅੰਸ ਨਹੀਂ ਮਿਲਿਆ। ਥੈਂਕ ਯੂ ਸੋ ਮੱਚ ਜਿਹੜਾ ਤੁਸੀਂ ਸਾਡਾ ਕੰਮ ਕੀਤਾ। ਥੈਂਕ ਯੂ ਜੀ, ਸ਼ੁਕਰੀਆ ਬਹੁਤ ਬਹੁਤ। ਥੈਂਕਸ ਅ ਲੋਟ। ਥੈਂਕ ਯੂ।